ਫਤਿਹਗੜ੍ਹ ਚੂੜੀਆਂ ਦੀ ਸਰਕਾਰੀ ਸੀਨੀਅਰ ਸੈਕੰਡਰੀ ਗਰਾਊਂਡ ਵਿੱਚ ਐਂਟੀ ਡਰੱਗ ਯੂਥ ਕਲੱਬ ਅਤੇ ਕਾਂਗਰਸੀ ਨੇਤਾ ਰੌਸ਼ਨ ਜੋਸਫ, ਸੁਨੀਲ ਮਸੀਹ ਕਲੱਬ ਪ੍ਰਧਾਨ, ਜਾਰਜ ਮਸੀਹ ਕਲੱਬ ਖਜਾਨਚੀ, ਆਕਾਸ਼ ਮਸੀਹ, ਰਕੇਸ਼ ਸੈਕਟਰੀ ਫਤਿਹਗੜ੍ਹ ਚੂੜੀਆਂ ਦੀ ਦੇਖ ਰੇਖ ਦੇ ਹੇਠ ਇੱਕ ਕਬੱਡੀ ਟੂਰਨਾਮੈਂਟ ਕਰਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਕਲੱਬ ਦੀ ਹੌਸਲਾ ਅਫਜਾਈ ਵੀ ਕੀਤੀ। ਕਬੱਡੀ ਖਿਡਾਰੀਆਂ ਵੱਲੋਂ ਜੰਡਿਆਲਾ ਗੁਰੂ, ਤਰਨ ਤਾਰਨ, ਡੇਰਾ ਬਾਬਾ ਨਾਨਕ ਦੀਆਂ ਟੀਮਾਂ ਨੇ ਇਸ ਟੂਰਨਾਮੈਂਟ ਵਿੱਚ ਭਾਗ ਲਿਆ। ਮੈਚ ਵਿੱਚ ਫਤਿਹਗੜ੍ਹ ਚੂੜੀਆਂ ਦੀ ਲੜਕੀਆਂ ਦੀ ਟੀਮ ਤੇ ਲੜਕਿਆਂ ਦੀ ਟੀਮ ਜੇਤੂ ਰਹੀ। ਜੇਤੂ ਖਿਡਾਰੀਆਂ ਨੂੰ DSP ਰਵਿੰਦਰ ਸ਼ਰਮਾ, ਫਤਿਹਗੜ੍ਹ ਚੂੜੀਆਂ ਦੇ ਵੱਲੋਂ ਸਨਮਾਨ ਤੇ ਇਨਾਮ ਦੀ ਰਕਮ 20,000 ਰੁਪਏ ਦਿੱਤੀ ਗਈ। ਇਸ ਮੌਕੇ ਰਜਿੰਦਰ ਸਿੰਘ ਬਿੰਦੂ, ਕੌਂਸਲਰ ਸਤਨਾਮ ਸਿੰਘ ਗਿੱਲ, ਦਵਿੰਦਰ ਰੰਧਾਵਾ ਮੰਗਾ, ਨੀਟੂ ਮਸੀਹ ਤੇ ਹੋਰ ਵੀ ਕਾਂਗਰਸੀ ਆਗੂ ਤੇ ਕ੍ਰਿਸਚਨ ਭਾਈਚਾਰੇ ਦੇ ਲੋਕ ਉੱਥੇ ਹਾਜ਼ਰ ਸਨ। ਬਿੰਦੂ ਜੀ, ਮੱਗਾ ਵੀਰ, ਲੱਕੀ ਹੋਰੀ, ਭਾਲਵਾਲੀ ਸਾਹਿਬ ਔਰ ਸਾਡਾ ਯੂਥ ਲੀਡਰ ਭਾਈ ਸਤੇਵਰਾ ਦਾ ਸਾਹਿਬਜ਼ਾਦਾ ਲਾਲ ਮਸੀਹ ਹੋਰੀ ਜੀ, ਰੋਸ਼ਨ ਜੀ, ਸਾਰੇ ਮੇਰੇ ਵੀਰ ਜਿਹੜੇ ਆਏ ਨੇ। ਖੇਡ ਮੇਲਾ ਮੈਂ ਪਿੱਛੇ ਵੀ ਆਇਆ ਸੀ ਤੇ ਪੈਸੇ ਬਹੁਤ ਗਏ ਪਿਛਲੇ ਜਿਹੜੇ ਪਹੁੰਚੇ, ਉੱਥੇ ਗੁਰਦਾਸਪੁਰ ਆ ਗਿਆ ਵਾ, ਕੋਈ ਤਾਂ ਮਿਲੇਗਾ, ਹੋਰ ਜਿਹੜਾ ਕਹੋਗੇ ਉਹ ਵੀ ਦੇਵਾਂਗੇ। ਸੋ ਮੇਲੇ ਹਰ ਸਾਲ ਕਰਾਉਂਦੇ ਰਹੋ, ਮੈਂ ਆਵਾਂ ਭਾਵੇਂ ਨਾ ਆਵਾਂ, ਜਿਹਦੇ ਹੋਣੀ ਚਾਹੀਦੀ ਹਰ ਸਾਲ ਮੈਂ ਹੀ ਆਉਣਾ ਵਾ। ਤੇ ਹੁਣ ਰੰਧਾਵਾ ਸਾਹਿਬ ਵਜ਼ੀਰ ਪੰਜ ਨੇ ਉਹਨਾਂ ਨੂੰ ਸਮਝਿਆ ਕਰਿਆ, ਵੱਡਾ ਭਰਾ ਵਾ, ਸਦੋਂ ਕੋਈ ਗੱਲ ਨੀ ਹੋਈ, ਇਸ ਕਰਕੇ ਤਗੜੇ ਹੋ ਵਧੀਆ ਗੱਲ ਆ। ਨਸ਼ੇ ਵਾਲੇ ਪਾਸੇ ਬੱਚੇ ਹਟਦੇ ਨੇ, ਖੇਡਾਂ ਵਾਲੇ ਪਾਸੇ ਪੈਂਦੇ ਨੇ, ਚਲੋ ਤੁਹਾਨੂੰ ਇਹੋ ਜਿਹਾ ਮੇਲਾ ਕਰਾਉਣ ਦੀ ਬਹੁਤ ਬਹੁਤ ਵਧਾਈ। ਮੈਂ ਰਾਜਸਥਾਨ ਸੀ ਪਹੁੰਚਿਆ ਤੇ ਮੈਨੂੰ ਮਾਫੀ, ਇੰਨਾ ਚਿਰ ਮੇਰਾ ਪ੍ਰਵਾਨ ਕਰਿਆ ਜੀ। ਕੀ ਸੀ ਪ੍ਰੋਗਰਾਮ ਅੱਜ ਜੀ ਤੁਹਾਡਾ? ਅੱਜ ਸਾਡੇ ਇੱਥੇ ਨੌਜਵਾਨਾਂ ਨੇ ਸਾਡਿਆਂ ਨੇ ਇੱਥੇ ਇੱਕ ਐਂਟੀ ਡਰੱਗਸ ਇੱਕ ਕਲੱਬ ਖੋਲ੍ਹੀ ਆ, ਜਿਹਦੇ ਨਾਲ ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ ਕਿ ਅਸੀਂ ਖੇਡਾਂ ਦੇ ਵੱਲ ਨੌਜਵਾਨਾਂ ਦੀ ਰੁਚੀ ਵਧਾਉਣੀ ਹੈ। ਉਹਦੇ ਕਰਕੇ ਕਬੱਡੀ ਮੈਚ ਜਿਹੜੇ ਨੇ ਟੂਰਨਾਮੈਂਟ ਕਰਵਾਉਂਦੇ ਨੇ, ਇਹ ਦੂਸਰਾ ਟੂਰਨਾਮੈਂਟ ਕਰਵਾਉਂਦੇ, ਪਹਿਲਾ ਟੂਰਨਾਮੈਂਟ ਪਿਛਲੇ ਸਾਲ ਕੀਤਾ ਸੀ, ਹੁਣ ਦੂਸਰਾ ਕਰਦੇ ਨੇ, ਇਸੇ ਤਰ੍ਹਾਂ ਲਗਾਤਾਰ ਅੱਗੇ ਟੂਰਨਾਮੈਂਟ ਚੱਲਦਾ ਰਹੂਗਾ। ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਇਹ ਖੇਡਾਂ ਦੇ ਵਿੱਚ ਰੁਚੀ ਬਣਾਉਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ, ਨਾ ਕਿ ਸਿਰਫ ਨੌਜਵਾਨਾਂ ਲੜਕਿਆਂ ਵਾਸਤੇ, ਲੜਕੀਆਂ ਨੂੰ ਵੀ ਇਹ ਉਤਸ਼ਾਹ ਕੀਤਾ ਜਾ ਰਿਹਾ, ਤਾਂ ਕਿ ਅੱਜ ਲੜਕੀਆਂ ਦੀਆਂ ਵੀ ਟੀਮਾਂ ਕਬੱਡੀ ਦੀਆਂ ਆਈਆਂ ਨੇ, ਉਹ ਵੀ ਮੈਚ ਕਰ ਰਹੀਆਂ ਨੇ, ਔਰ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਪੰਜਾਬ ਸਰਕਾਰ ਵੀ ਇਸ ਵੱਲ ਦੀ ਜ਼ੋਰ ਦੇ ਰਹੀ ਹੈ, ਧਿਆਨ ਦੇ ਰਹੀ ਹੈ ਕਿ ਅਸੀਂ ਨਸ਼ਾ ਰਹਿਤ ਪੰਜਾਬ ਕਰਨਾ ਹੈ, ਕਿਉਂਕਿ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਨਸ਼ਿਆਂ ਵੱਲ ਰੁੜ ਗਈ ਹੈ, ਪਿਛਲੇ ਸਰਕਾਰਾਂ ਨੇ ਇਹਨਾਂ ਵੱਲ ਬਹੁਤ ਤਵੱਜੋ ਨਹੀਂ ਦਿੱਤੀ, ਇਸ ਕਰਕੇ ਕੈਪਟਨ ਸਰਕਾਰ ਦਾ ਇੱਕ ਉਪਰਾਲਾ ਹੈ, ਉਹਨਾਂ ਇਸ ਕਰਕੇ ਇਹਨੂੰ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਜ਼ੋਰ ਲਗਾਇਆ ਜਾ ਰਿਹਾ ਕਿ ਨੌਜਵਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਨਾਲ ਜੋੜਿਆ ਜਾਵੇ। ਧੰਨਵਾਦ ਬਾਬਾ ਜੀ। ਹਾਂਜੀ ਸੁਨੀਲ ਜੀ, ਤੁਸੀਂ ਦੱਸੋ, ਤੁਸੀਂ ਪ੍ਰਧਾਨ ਹੋ ਐਂਟੀ ਯੂਥ ਕਲੱਬ ਫਤਿਹਗੜ੍ਹ ਚੂੜੀਆਂ ਵਾਰਡ ਨੰਬਰ 2 ਤੇ, ਜਿਹੜਾ ਹਰ ਸਾਲ ਦੀ ਤਰ੍ਹਾਂ ਇਹ ਟੂਰਨਾਮੈਂਟ ਕਰਵਾਇਆ ਜਾਂਦਾ, ਅਤੇ ਦੂਸਰਾ ਟੂਰਨਾਮੈਂਟ ਜਿਹੜਾ ਫਤਿਹਗੜ੍ਹ ਚੂੜੀਆਂ ਕਰਵਾਇਆ ਗਿਆ, ਜਿਸ ਵਿੱਚ ਹਰ ਅਲੱਗ ਅਲੱਗ ਸ਼ਹਿਰ 'ਚੋਂ, ਡੇਰਾ ਬਾਬਾ ਨਾਨਕ ਤੋਂ, ਤਰਨ ਤਾਰਨ ਤੋਂ ਜਿਹੜੀ ਟੀਮ ਆ ਕੇ ਅਤੇ ਫਤਿਹਗੜ੍ਹ ਚੂੜੀਆਂ ਖੇਡਦੀ ਆ, ਔਰ ਨੌਜਵਾਨ ਹੀ ਖਾਸ ਤੌਰ 'ਤੇ ਅਸੀਂ ਇਸ ਕਰਕੇ ਟੂਰਨਾਮੈਂਟ ਕਰਵਾਉਂਦੇ ਹਾਂ, ਜਿਹੜੇ ਨੌਜਵਾਨ ਜਿਹੜੇ ਨਸ਼ਿਆਂ ਵਿੱਚ ਪਏ ਨੇ ਉਹ ਇਸ ਨਸ਼ੇ ਤੋਂ ਆਜ਼ਾਦ ਹੋਣ। ਦੂਸਰੀ ਗੱਲ, ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਇਸ ਕੀਮਤੀ ਸਮਾਂ ਕੱਢ ਕੇ ਸਾਡੇ ਟੂਰਨਾਮੈਂਟ ਫਤਿਹਗੜ੍ਹ ਚੂੜੀਆਂ ਦੇ ਵਿੱਚ ਹਾਜ਼ਰੀ ਲਵਾਈ ਹੈ। ਬਹੁਤ ਬਹੁਤ ਧੰਨਵਾਦ ਜੀ। ਪੰਕਜ ਪਾਂਧੀ, ਦਿਵਿਆ ਪੰਜਾਬ TV।
ਫਤਿਹਗੜ੍ਹ ਚੂੜੀਆਂ।